ग्लोबल पंजाब टीवी ते जगतार सिंह सिद्धू वालों दर्शकों का स्वागत है। असी लड़कियों नाल छेड़छाड़ दीआं घटनावां नूं लै के जां किहड़ियां परिस्थितियां जिहड़ियां उन्हां नूं खुदकशी करन लई मजबूर करदियां, बहुत सारे कारण है जिन्हां नूं लै के असी इस मुद्दे ते पहले पड़ाव की चर्चा दे विच गलबात की है। दूजे पड़ाव की चर्चा दे विच ही उही मेहमान डॉक्टर तालीवाल पांडे जी और सोनिया जी तिने हाज़र ने। मैं तिना मेहमानों का दूजे पड़ाव की चर्चा के लिए फिर स्वागत करदा। कई अहम मुद्दे जिहड़े असी पहले पड़ाव च नहीं लै सके, ये दूजे पड़ाव च उन्हां बारे चर्चा करांगे इस मुद्दे ते। पंडित साहिब जी, तो खास तौर पर आपां गल करदे हां कि भी दोषी जिहड़ा घूमते रहिंदे आ, सोनिया जी ने कहा भी लॉ अंडर तब है और कानून बड़ा है दे बावजूद कुछ नहीं हो रहा। कि लगता है कि जिहड़े इदां दे क्रिमिनल लोग हैगे आ जिहड़े लड़कियां ते अटैक करदे आ जिन्हां करके कुड़ियां खुदकशी करदियां, उन्हां दी जिहड़ी पुश्त पनाही है वो साडा पोलिटिकल सिस्टम ही करदा जिहदे करके वो रुक नहीं रहा। 100% करता जी, आज सच्चाई ये है कि कोई रेप से सबसे बड़ा गुनाह रेप है, कतल, उस तो लेके चोरी चकारी तक कोई बंदा फड़ाया जाए, कोई ना कोई, कोई अकाली तुर पाएगा या कांग्रेसी तुर पाएगा या जनसंघी तुर पाएगा या कोई ना कोई तुर पाएगा, इस मामले में सारे नंगे और पूरी पैरवी करेंगे और सारे केस नु ऐसा कंफ्यूज करके गदी गेड़े च पा देंगे कि अल्टीमेटली इंसाफ नहीं होएगा। ओके, अल्टीमेटली घर वाले नूं शर्म आने लगती है कि साढ़े नाल की वापर रहा है, प्रेशर उहदे ते, लालच उहनूं और पुलिस ते दबाव, पुलिस नूं धमकी, इह सब सारे तुर पैंदे। एक लड़की जिहने तंग पै के आत्महत्या कर ली, उहदे पेरेंट्स नूं उहदी डेड बॉडी मिल गई है, पर जिहड़े दोषी आ उहनां खिलाफ़ कार्रवाई नहीं हो रही। उस पेरेंट्स की हालत देखो कि कंध्यां ते उन्हां ने अपनी बेटी की लाश नूं उठाया ते उत्थे चौराहे दे विच जाके वो लाश रख के इस गल की डिमांड कर रहा है कि दोषियों ते कार्रवाई करी जाए। पंडित जी, लगता नहीं जिहड़ी पुलिस नूं तुसीं छड्ड के आए हो उस पुलिस ते भी क्वेश्चन मार्क है? जगतार जी, ये जिहड़ा केस तुसीं जिहदी बयान कीता जी, ये इस पुलिस ते, पंजाब पुलिस ते लानत, पंजाब की सरकार ते लानत ते पंजाब दे पोलिटिकल सिस्टम ते लानत है जी। कि इहो जी कुड़ी नूं छेड़छाड़ हुई, उन्होंने सुसाइड कर लिया पर कानून नहीं तुर रहा जी जी, और इस तो बड़ा होर की एग्जाम्पल होएगा ना इंसाफी दा। सुनिया जी, जिदा आप सारे मुद्दे नूं देखते हैं, आप इस मुद्दे उत्ते उन्होंने कि जिदा जाम लगाया उत्थे आके कुछ पोलिटिकल लोग भी आए, प्रोटेस्ट होया तो उन्होंने खिलाफ़ एफ आई आर जी है दर्ज हुई, लगता कि जी पुलिस तो इदा का जरा कुछ जड़े है हाकम लोग है वो आपस में मिले होंगे जिदे करके दोषी जोड़े है दंद लाते फिर उन्होंने फड़न तैयार नहीं होंगे कोई। बिल्कुल कॉग्निजेबल ऑफेंस ही, कुड़ी ने पहला भी दसी, घरदू दसी, जो पहला एक्शन हो जाता तो बेचारी ना जी वो मरती ही ना, ठीक है ना। पर क्योंकि साढ़े स्पीडी ट्रायल ही नहीं है, साढ़े कानून की बहुत कमी है कि असी जो मतलब उतों मिलती तो तरीक ही है, ठीक है, बंदा थोड़ी देर बाद हताश होकर कॉम्प्रोमाइज़ कर लैंदा। कानून बहुत ने पर जे आप उन्हां च सजावां देखिए तो बहुत घट ने, जिन्हें औरतों लिए कानून साढ़े देश ने मैं लगता सारे संसार च नहीं है जी, पर फिर भी जिन्नी माड़ी हालत साड़ी औरतों की सारे संसार च नहीं, सारे संसार च नहीं। जो इन्हों मौका मिलता है पांडे जी, ये भी लगता है कि जोड़े कुछ उतों के जोड़े अपने नेता लोग होंगे है ज अपने आप को समझे कि समाज के चौधरी है, जिदा सोनिया जी ने कहते कि केस दर्ज कर देर इंसाफ से देर तो पेरेंट्स इन्हें टुट जाते हैं कि अल्टीमेटली किसी छोटी मोटी गल लैके समझौता करने तैयार हो जाते हैं। मैं वही पहले भी दसिया कि यही अगर किसी बड़े पॉलिटिशियन किसी बड़े रसूखदार दे बच्चे नाल होया होता सारी कार्रवाई तुरंत होंगी जी जी, क्योंकि सलमान खान का मैं तुहानू एग्जाम्पल दसिया, यही कोई रसूखदार होता तुरंत हुई। मैडम तालीबाल, एक एक होर बड़ा इंपोर्टेंट पहलू है जो आप गल करते हैं ला की पुलिस की, एक जो समाजिक ताने बाने की आप गल करिए, जिहड़ियां मैं घटनावां का जिक्र किया है उन्हां चों कई घटनावां इहो जिहियां जिहड़ियां उसे पिंड के लड़के उन्होंने अपने पिंड की लड़की के नाल ही रेप किया, छेड़छाड़ की, उन्हें मरन के लिए मजबूर किया। लगता नहीं कि साढ़े जिहड़े समाजिक रिश्ते है वो ताना बाणा बिल्कुल ही तहस नहस हो गया, जिहड़े पिंड के लड़कियां नूं देख के लड़कियां कहिंदियां कि साडा भरा है। इतफाक की गल है कि रखड़ी के दिन भी नेड़े आ रहे, जिहड़ियां कुड़ियां कहिंदियां सी कि साडे भरा है, असीं इहनां दे रखड़ी बनांगियां, जां कितें दूजे पिंडों भी कोई बरात जां लोक मैरिजा चाहते थे उस पिंड की जिहड़ी लड़की हुंदी सी बेकायदा उहदे घरे जा के खाना दे के आउंदे सीगे, लड्डू ते होर इदां दीआं गल्लां दे के आउंदे कि साडे पिंड की लड़की है, वो गल ही खत्म हो गई। डॉक्टर साहब, हुण तां इस तरह जी मैं फील करदी इंडिविजुअलिज्म है जिहड़ा वो इन्ना ज़्यादा वध गया है कि एक भैण ते एक भरा मापिआं दे कोलों
ਸੂਤ ਨਹੀਂ ਆ ਰਿਹਾ। ਬਹੁਤ ਹੀ ਇੱਕ ਲਰਨ ਲੇਡੀ ਲਾਸਟ ਵੀਕ ਮੈਨੂੰ ਮਿਲੀ ਅਤੇ ਉਹਦਾ ਇਹ ਵਰਸ਼ਨ ਕਿ ਤੇਜਿੰਦਰ ਮੈਂ ਬੜੀ ਪਰੇਸ਼ਾਨ ਹੈ, ਮੇਰਾ ਬੇਟਾ ਕਹਿੰਦਾ ਵੀ ਮੈਂ ਵੱਡੀ ਵੱਡਾ ਅਤੇ ਮੇਰੀ ਬੇਟੀ ਕਹਿੰਦੀ ਆ ਵੀ ਮੈਂ ਵੱਡੀ, ਦੋਨੋਂ ਇੱਕ ਦੂਜੇ ਦੇ ਘਰੇ ਆਉਂਦੇ ਜਾਂਦੇ ਨੇ। ਇਹਨਾਂ ਸਾਰੇ ਕਾਸਿਆਂ ਲਈ ਜਿੱਥੇ ਪੁਲਿਸ ਕਾਨੂੰਨ ਦਾ ਇੱਕ ਆਪਣਾ ਰੋਲ ਹੈ, ਉੱਥੇ ਮਾਪਿਆਂ ਦਾ ਸਮਾਂ ਨਾ ਕੱਢਣਾ, ਔਰ ਸਕੂਲਾਂ ਦੇ ਵਿੱਚ ਮੋਰਨਿੰਗ ਪ੍ਰੇਅਰਸ ਹੁੰਦੀਆਂ ਸਨ, ਉੱਥੇ ਇੱਕ ਪੀ ਟੀ ਟੀਚਰ ਇੱਕ ਮੋਰਲ ਐਜੂਕੇਸ਼ਨ ਦੇ ਐਜੂਕੇਸ਼ਨ ਟੀਚਰ ਦੇ ਤੌਰ 'ਤੇ ਵੀ ਕੰਮ ਕਰਿਆ ਕਰਦਾ ਸੀ। ਹੁਣ ਉਹ ਚੀਜ਼ ਹੈ ਜਿਹੜੀ ਵਿੱਚੋਂ ਸਪੋਰਟਸ ਵਾਲਾ ਪੀਰੀਅਡ ਔਰ ਇਹ ਮੋਰਲ ਐਜੂਕੇਸ਼ਨ ਵਾਲਾ ਪੀਰੀਅਡ ਜਿਹਨੂੰ ਦੁਬਾਰਾ ਇਨਕਲਕੇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਐਜੂਕੇਸ਼ਨ ਸਿਸਟਮ ਦੇ ਵਿੱਚ ਰਿਵਾਈਵ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਔਰ ਮੋਰਲ ਐਜੂਕੇਸ਼ਨ 'ਤੇ ਗੱਲਬਾਤ ਕਰਨੀ ਹਰ ਟੀਚਰ, ਚਾਹੇ ਉਹ ਸਾਇੰਸ ਦਾ ਹੋਵੇ ਚਾਹੇ ਉਹ ਮੈਥਮੈਟਿਕਸ ਦਾ ਹੋਵੇ। ਡਾਕਟਰ ਸਾਹਿਬ, ਜਦੋਂ ਤੁਸੀਂ ਆਪਾਂ ਗੱਲ ਕਰਦੇ ਇਸ ਮੁੱਦੇ ਤੇ, ਜੀ ਟੀਚਰ ਕਮਰਸ਼ੀਅਲ ਹੋ ਗਏ ਹੈ, ਦੁਕਾਨਾਂ ਖੁੱਲ ਗਈਆਂ ਟਿਊਸ਼ਨ ਦੀਆਂ, ਜੀ ਬੱਚਿਆਂ ਨੇ, ਮੈਂ ਸੁਣਿਆ ਜੀ ਆਉਣਾ ਤੁਹਾਡੇ ਵੱਲ ਪੰਡਿਤ ਜੀ, ਜਿਹੜਾ ਤੁਸੀਂ ਇਸ਼ੂ ਰੇਜ਼ ਕੀਤਾ, ਜਿਹੜਾ ਡਾਕਟਰ ਸਾਹਿਬ ਨੇ ਗੱਲ ਕੀਤੀ ਹੈ ਕਿ ਸਕੂਲਾਂ ਦਾ ਸਿਸਟਮ ਦੀ ਆਪਾਂ ਗੱਲ ਕਰਦੇ ਹਾਂ, ਡਾਕਟਰ ਸਾਹਿਬ ਦੀ ਇਹ ਨੌਲੇਜ ਹੋਏਗਾ ਕਿ ਪਿਛਲੇ ਦਿਨਾਂ ਦੇ ਵਿੱਚ ਅੰਮ੍ਰਿਤਸਰ ਪਾਸੇ ਦੇ ਇੱਕ ਸਕੂਲ ਦੇ ਹੀ ਜਿਹੜੇ ਹੈਗੇ ਸ਼ਾਇਦ ਟੀਚਰ ਜਿਹੜੇ ਸੀ, ਜਿਨ੍ਹਾਂ ਦੇ ਖਿਲਾਫ਼ ਕੇਸ ਦਰਜ ਹੋਇਆ ਕਿ ਉਹਨਾਂ ਨੇ ਆਪਣੇ ਸਕੂਲ ਦੀ ਬੱਚੀ ਦੇ ਨਾਲ ਹੀ ਗਲਤ ਹਰਕਤਾਂ ਕੀਤੀਆਂ। ਜਦੋਂ ਸਕੂਲ ਦੇ ਵਿੱਚ ਟੀਚਰ ਇੱਦਾਂ ਦੀਆਂ ਗੱਲਾਂ ਕਰਨਗੇ ਤਾਂ ਉਹ ਕਿੱਦਾਂ ਦਾ ਸਮਾਜ ਲੈ ਕੇ ਆਉਣਗੇ, ਤੁਸੀਂ ਅੰਦਾਜ਼ਾ ਲਗਾਓ ਇਸ ਮੁੱਦੇ 'ਤੇ। ਇਹੋ ਜਿਹੇ ਟੀਚਰ ਹੈ ਜਿੱਦਾਂ ਮੈਡਮ ਧਾਲੀਵਾਲ ਨੇ ਜ਼ਿਕਰ ਕੀਤਾ ਫਰੀ ਟਿਊਸ਼ਨ ਦੀ ਗੱਲ, ਜੀ ਅਸੀਂ ਵੀ ਛੋਟੇ ਹੁੰਦੇ ਸੀ, ਮੈਂ ਨਾ ਜਦੋਂ ਪੰਜਵੀਂ ਪਾਸ ਕੀਤੀ ਤਾਂ ਸਾਡੇ ਹੈੱਡ ਮਾਸਟਰ ਨੇ ਮੇਰੇ ਪਿਤਾ ਜੀ ਨੂੰ ਕਿਹਾ ਕਿ ਇਹਨੂੰ ਭੇਜਾ ਕਰੋ, ਵਜ਼ੀਫੇ ਦਾ ਇਮਤਿਹਾਨ ਦੇਣਾ, ਇਹਨੂੰ ਪੜ੍ਹਾਉਣਾ ਹੈ ਫਰੀ ਮੈਂ, ਜ਼ਬਰਦਸਤੀ ਵਧੋ ਵਧੀ। ਜਦ ਮੈਂ ਕਿ ਪੜ੍ਹਨਾ ਨਹੀਂ ਚਾਹੁੰਦਾ ਸੀ ਕਿਉਂਕਿ ਪੜ੍ਹਨ ਲਈ ਮੈਂ ਠੀਕ ਸੀ, ਮੈਂ ਉਹਨਾਂ ਨੇ ਨਹੀਂ ਪੜ੍ਹਨਾ, ਆਪਣਾ ਕੰਮ ਕਰਦੇ ਰਹਿਣਾ, ਮੈਨੂੰ ਪੜ੍ਹਾਉਂਦੇ ਰਹਿਣਾ। ਤੁਸੀਂ ਸਕੂਲਾਂ ਨੂੰ ਡੀਲ ਕਰਦੇ ਹੋ, ਐਜੂਕੇਸ਼ਨ ਸਿਸਟਮ ਨੂੰ ਡੀਲ ਕਰਦੇ ਹਾਂ, ਲੱਗਦਾ ਨਹੀਂ ਕਿ ਐਜੂਕੇਸ਼ਨ ਸਿਸਟਮ ਦੇ ਵਿੱਚ ਵੀ ਸਿਰਫ ਇੱਦਾਂ ਦਾ ਨਿਘਾਰ ਆ ਗਿਆ ਕਿ ਅਸੀਂ ਸੁਸਾਇਟੀ ਲਈ ਹੈਗਾ ਚੰਗੇ ਬੱਚੇ ਦੇ ਹੀ ਨਹੀਂ ਸਕਾਂਗੇ? ਇਸ ਲਈ ਇਸ ਤਰ੍ਹਾਂ ਹੈ ਜੀ, ਮੈਂ ਇਹਨੂੰ ਮੀਡੀਆ ਨੂੰ ਵੀ ਟੂ ਸਮ ਐਕਸਟੈਂਟ ਜ਼ਿੰਮੇਵਾਰ ਸਮਝਦੀ ਹਾਂ, ਗਾਣੇ ਲਿਖਣ ਵਾਲਿਆਂ ਨੂੰ ਤੇ ਗਾਉਣ ਵਾਲਿਆਂ ਨੂੰ ਵੀ ਓਨਾ ਹੀ ਜ਼ਿੰਮੇਵਾਰ ਸਮਝਦੀ ਹਾਂ, ਉਸੇ ਤਰ੍ਹਾਂ ਜਿਹੜੀਆਂ ਇਹ ਸਾਈਟਸ ਨੇ ਉਹਨਾਂ ਨੂੰ ਵੀ ਓਨਾ ਹੀ ਜ਼ਿੰਮੇਵਾਰ ਸਮਝਦੀ ਹਾਂ, ਜਿਨ੍ਹਾਂ ਦੇ ਕਰਕੇ ਪੇਰੈਂਟਸ ਦੇ ਤੇ ਟੀਚਰ ਦੇ ਹੱਥ ਚੋਂ ਬੱਚਾ ਨਿਕਲ ਰਿਹਾ ਕਿ ਹੂ ਆਰ ਯੂ ਟੂ ਆਸਕ ਮੀ, ਉਹ ਬੱਚਾ ਇੰਨਾ ਜਿਹੜਾ ਬੋਲਡ ਮੰਨ ਰਿਹਾ ਹੈ ਤਾਂ ਉਹ ਮੀਡੀਆ ਜਿੱਥੇ ਇੱਕ ਪੋਜ਼ਿਟਿਵ ਭੂਮਿਕਾ ਨਿਭਾ ਰਿਹਾ, ਉੱਥੇ ਨਾਲ ਦੀ ਨਾਲ ਉਹਦੀ ਇੱਕ ਨੈਗੇਟਿਵ ਭੂਮਿਕਾ ਵੀ ਆ ਕਿ ਦੀਨ ਦੁਨੀਆ ਦਾ ਜਿਹੜਾ ਸੈਕਸ਼ੂਅਲ ਮਟੀਰੀਅਲ ਹੈ ਉਹ ਉਹਨੂੰ ਬੱਚੇ ਨੂੰ ਪੰਜਵੀਂ ਕਲਾਸ 'ਚ, ਛੇਵੀਂ ਕਲਾਸ ਦਾ ਬੱਚਾ ਜਿਹੜਾ, ਜੇ ਤੁਸੀਂ ਮੈਂ ਇਸ ਤੋਂ ਵੀ ਡਾਊਨ ਜਾਵਾਂ, ਕਈ ਟੀਚਰਸ ਮੈਨੂੰ ਦੱਸਦੇ ਨੇ ਕਿ ਤੀਜੀ ਅਤੇ ਚੌਥੀ ਕਲਾਸ ਦੇ ਬੱਚੇ ਉਹ ਫਰੈਂਡਸ਼ਿਪ, ਪਿਆਰ ਔਰ ਸੈਕਸ ਦੀਆਂ ਤੱਕ ਦੀਆਂ ਗੱਲਾਂ ਕਰਦੇ ਆ ਤੇ ਚਿੱਠੀਆਂ ਲਿਖਦੇ ਆ। ਸਰ ਮੈਂ ਤੁਹਾਨੂੰ ਵਿੱਚੋਂ ਟੋਕ ਕੇ ਗੱਲ ਕਹਿਣਾ ਚਾਹਾਂਗਾ, ਜਿੱਦਾਂ ਤੁਸੀਂ ਸ਼ੁਰੂ 'ਚ ਗੱਲ ਕਹੀ ਸੀ ਕਿ ਸਿਸਟਮ ਹੀ ਗਲੋਬਲਾਈਜ਼ ਹੋ ਗਿਆ, ਕਿੱਥੋਂ ਕਿੱਥੋਂ ਕੀ ਕੁਛ ਡਿੱਗ ਰਿਹਾ, ਉਹਨੂੰ ਅਸੀਂ ਰੋਕਣ ਦੇ ਵਿੱਚ ਕਾਮਯਾਬ ਨਹੀਂ ਹੋ ਸਕਦੇ, ਨਾ ਹੀ ਇੱਦਾਂ ਦੇ ਕੋਈ ਲਾਅ ਹੈਗੇ ਆ ਕਿਸੇ ਨੂੰ ਰੋਕ ਸਕੀਏ, ਪਰ ਸਵਾਲ ਇਹ ਕਿ ਅਸੀਂ ਆਪਣੇ ਬੱਚਿਆਂ ਨੂੰ ਐਜੂਕੇਟ ਤਾਂ ਕਰ ਸਕਦੇ ਹਾਂ ਸਕੂਲਾਂ ਦੇ ਅੰਦਰ? ਇਹਦੇ 'ਤੇ ਸਮੇਂ-ਸਮੇਂ 'ਤੇ ਕੋਸ਼ਿਸ਼ਾਂ ਹੁੰਦੀਆਂ ਰਹੀਆਂ ਨੇ, ਹੁਣ ਵੀ ਜਿਹੜਾ ਸਿਲੇਬਸ ਰਿਵਿਊ ਕੀਤਾ ਗਿਆ 25 ਸਾਲਾਂ ਬਾਅਦ, ਉਹਦੇ ਵਿੱਚ ਅਸੀਂ ਕੁਛ ਕੰਟੈਂਟ ਜਿਹੜਾ ਹੈ ਉਹ ਲੈਣ ਦੀ ਕੋਸ਼ਿਸ਼ ਕੀਤੀ ਹੈ, ਔਰ ਜਦ ਵੀ ਟ੍ਰੇਨਿੰਗ ਪ੍ਰੋਗਰਾਮਸ ਹੁੰਦੇ ਨੇ, ਸੈਮੀਨਾਰਸ ਹੁੰਦੇ ਨੇ ਜਾਂ ਜਨਰਲ ਅਵੇਅਰਨੈਸ ਕੈਂਪਸ ਲੱਗਦੇ ਨੇ ਜਿੱਥੇ ਡੀਓਜ਼, ਸੀਓਜ਼ ਵਗੈਰਾ ਪ੍ਰੈਜੈਂਟ ਹੁੰਦੇ ਆ, ਉੱਥੇ ਗੱਲ ਟਾਈਮ ਐਂਡ ਅਗੇਨ, ਜਿਵੇਂ ਹੁਣ ਵਾਲੇ ਇੰਸੀਡੈਂਟ ਦੀ ਤੁਸੀਂ ਗੱਲ ਕੀਤੀ ਅੰਮ੍ਰਿਤਸਰ ਵਾਲੇ ਦੀ, ਜਿੱਥੇ ਟੀਚਰਾਂ ਨੂੰ ਸਜ਼ਾ ਜ਼ਾਬਤਾ ਕੀਤਾ, ਉੱਥੇ ਸਪੈਸ਼ਲ ਵੱਡੇ ਫੰਕਸ਼ਨਸ ਦੇ ਵਿੱਚ ਹੁਣ ਮਿਨਿਸਟਰ ਸਾਹਿਬ ਹੋਰਾਂ ਨੇ ਆਪ ਸਟੇਟਮੈਂਟਸ ਵੀ ਦਿੱਤੀਆਂ ਵੀ ਅਸੀਂ ਕਿਸੇ ਨੂੰ ਬਖਸ਼ਣਾ ਨਹੀਂ, ਕੋਸ਼ਿਸ਼ ਕੀਤੀ ਜਾ ਰਹੀ ਹੈ, ਕੋਸ਼ਿਸ਼ ਹੈ ਜਿਹੜੀ ਉਹ। ਸੁਣਿਓ ਜੀ, ਤੁਸੀਂ ਸਮਾਜਿਕ ਤੌਰ 'ਤੇ ਵੀ ਬੜਾ ਕੰਮ ਕਰਨ ਦੇ ਵਿੱਚ ਜਿਹੜਾ ਹੈਗਾ ਦਿਲਚਸਪੀ ਰੱਖਦੇ ਹੋ, ਵੱਖ ਵੱਖ ਫੋਰਮ ਦੇ ਉੱਤੇ ਜਿਹੜਾ ਹੈਗਾ ਜੋ ਕੁਝ ਸਮਾਜ ਦਾ ਤਾਣਾ ਬਾਣਾ ਉਲਝਿਆ ਪਿਆ ਸਾਰਾ, ਜੋ ਕੁਝ ਵਾਪਰ ਰਿਹਾ, ਤੁਸੀਂ ਲੱਗਦੇ ਹੋ ਕਿ ਕਿਸੇ ਤਰੀਕੇ ਨਾਲ ਸਮਾਜ ਦੇ ਅੰਦਰ ਵੀ ਜਿਹੜਾ ਹੈਗਾ ਬਹੁਤ ਨਿਗਾਰ ਆ ਗਿਆ? ਬਿਲਕੁਲ, ਅਸੀਂ ਪਹਿਲਾਂ ਮਤਲਬ ਜੇ ਨਿਗਾਰ ਦੀ ਗੱਲ ਆਪਾਂ ਕਰੀਏ, ਛੋਟੀਆਂ ਛੋਟੀਆਂ ਗੱਲਾਂ ਤੋਂ ਜੇ ਆਪਾਂ ਲੈਣਾ ਸ਼ੁਰੂ ਕਰੀਏ, ਆਪਾਂ ਪਹਿਲਾਂ ਤਿੱਥ ਤਿਉਹਾਰ ਇਕੱਠੇ ਮਨਾਉਂਦੇ ਸੀ, ਹੁਣ ਸਾਡੇ ਸਕੂਲ ਇਸ ਤਰ੍ਹਾਂ ਦੇ ਹੈ, DAV ਹਿੰਦੂਇਜ਼ਮ, ਅਕਾਲ ਅਕੈਡਮੀ ਸਿੱਖਇਜ਼ਮ, ਕੋਨਵੈਂਟ ਸਕੂਲਸ ਕ੍ਰਿਸ਼ਚਨ, ਅਸੀਂ ਉਹਨਾਂ ਨੂੰ ਆਪਸ 'ਚ ਟੋਲਰੈਂਸ ਨਹੀਂ ਸਿਖਾ ਪਾਏ ਵੀ ਸਾਨੂੰ ਟੋਲਰੇਟ, ਇੱਕ ਦੂਸਰੇ ਨੂੰ ਟੋਲਰੇਟ ਕਰਨਾ ਹੈ ਆਪਾਂ, ਠੀਕ ਹੈ ਨਾ, ਇਹੀ ਪੇਸ਼ੈਂਸ ਅਸੀਂ ਬੱਚਿਆਂ 'ਚ ਕਿਤੇ ਦੇ ਹੀ ਨਹੀਂ ਪਾਏ, ਠੀਕ ਹੈ, ਬੱਚਿਆਂ 'ਚ ਸਟ੍ਰੈਸ ਹੈ, ਬੱਚਿਆਂ 'ਚ ਡਿਪਰੈਸ਼ਨ ਹੈ, ਅਸੀਂ ਤਾਂ ਕਦੀ ਨਹੀਂ ਸੀ ਸੁਣਿਆ ਵੀ ਬੱਚਿਆਂ ਡਿਪਰੈਸ਼ਨ ਹੋ ਜਾਂਦਾ, ਪਰ ਅੱਜ ਕੱਲ੍ਹ ਬੱਚਿਆਂ 'ਚ ਡਿਪਰੈਸ਼ਨ ਹੈ, ਇੰਨੀਆਂ ਬਿਮਾਰੀਆਂ ਜਿਹੜੀਆਂ ਬੱਚਿਆਂ 'ਚ ਹੈ, ਉਹ ਬੇਸਿਕਲੀ ਇਸ ਲਈ ਕਿਉਂਕਿ ਅਸੀਂ ਉਹਨਾਂ ਨੂੰ ਟੋਲਰੈਂਸ ਨਹੀਂ ਸਿਖਾ ਸਕੇ, ਅਸੀਂ ਉਹਨਾਂ ਨੂੰ ਇੱਕ ਦੂਸਰੇ ਲਈ ਪਿਆਰ ਨਹੀਂ ਸਿਖਾ ਸਕੇ, ਅਸੀਂ ਪਰਿਵਾਰਾਂ ਨੂੰ ਇਕੱਠੇ ਨਹੀਂ ਰੱਖ ਸਕੇ,
ਪਹਿਲਾਂ ਚਾਚਿਆਂ ਤਾਇਆਂ ਦਾ ਸਾਰਿਆਂ ਦਾ ਡਰ ਹੁੰਦਾ ਸੀ, ਇਹਨਾਂ ਦੀ ਗੱਲ ਠੀਕ ਹੈ ਵੀ ਆਪਾਂ ਨੂੰ ਪੜੋਸੀਆਂ ਦਾ ਵੀ ਡਰ ਹੁੰਦਾ ਸੀ ਮੇਰੇ ਮਾਂ ਪਿਓ ਦੀ ਇੱਜ਼ਤ ਨਾ ਪਾਈ, ਰੁਲ ਜੇ ਕੋਈ ਮੇਰੇ ਮਾਂ ਪਿਓ ਨੂੰ ਆਹ ਗੱਲ ਕਹਿ ਨਾ ਜਾਵੇ ਜੀ ਜੀ ਨਾ। ਹੁਣ ਚਾਚੇ ਤਾਂ ਇੰਨਾ ਨਾਲ ਹੁੰਦੇ ਆ ਨਾ, ਆਪਾਂ ਉਹ ਡਰ ਦਿੱਤਾ, ਆਪਾਂ ਸਗੋਂ ਇਹ ਰੱਖਿਆ ਵੀ ਉਹਨਾਂ ਦੀ ਕੁੜੀ ਇੱਥੇ ਤੱਕ ਪੜ ਗਈ, ਆਪਾਂ ਇਸ ਤੋਂ ਥੋੜ੍ਹੀ ਜਿਹੀ ਅੱਗੇ ਤੱਕ ਜਾਣਾ, ਮਤਲਬ ਇੱਕ ਕੰਪੀਟੀਸ਼ਨ 'ਚ ਪਾਤਾ ਸਾਰਿਆਂ ਨੂੰ ਆਪਾਂ। ਓਕੇ, ਸਾਨੂੰ ਲੱਗਦਾ ਕਿ ਅਸੀਂ ਸਮਾਜਿਕ ਤੌਰ 'ਤੇ ਜਿਹੜੀ ਜ਼ਿੰਮੇਵਾਰੀ, ਹਾਂ ਓਕੇ, ਇਹ ਸਾਡੀ ਮੇਰੀ ਮਜ਼ਬੂਰੀ ਹੈ ਕਿ ਮੈਂ ਬ੍ਰੇਕ ਲੈਣਾ ਚਾਹੁੰਦਾ। ਅਸੀਂ ਆਪਣੇ ਮਹਿਮਾਨਾਂ ਦੇ ਨਾਲ ਜਿਸ ਮੁੱਦੇ 'ਤੇ ਲੈ ਕੇ ਚਰਚਾ ਕਰ ਰਹੇ ਹਾਂ ਕਿ ਕਿਹੜੇ ਕਿਹੜੇ ਕਾਰਨ ਹੈਗੇ ਆ ਜਿਨ੍ਹਾਂ ਕਰਕੇ ਇਹੋ ਜਿਹੀਆਂ ਮੌਜੂਦਾ ਪ੍ਰਸਥਿਤੀਆਂ ਬਣੀਆਂ ਕਿ ਸਾਡੇ ਮੱਥੇ 'ਤੇ ਜਿਹੜਾ ਕਾਲਕ ਦਾ ਕਲੰਕ ਲੱਗ ਰਿਹਾ, ਕਿ ਹੋਰ ਇਸ਼ੂ ਆ ਜਿਹੜੇ ਬ੍ਰੇਕ ਤੋਂ ਬਾਅਦ ਅਸੀਂ ਆਪਣੇ ਮਹਿਮਾਨਾਂ ਨਾਲ ਸਾਂਝੇ ਕਰਾਂਗੇ। ਹੁਣ ਸਮਾਂ ਹੈ ਕਿ ਛੋਟੀ ਜਿਹੀ ਬ੍ਰੇਕ ਦਾ। ਗਲੋਬਲ ਪੰਜਾਬ ਟੀਵੀ ਦੇ ਦਰਸ਼ਕਾਂ ਦਾ ਮੁੜ ਇੱਕ ਵਾਰ ਸਵਾਗਤ ਹੈ। ਆਪਾਂ ਬ੍ਰੇਕ ਤੋਂ ਪਹਿਲਾਂ ਚਰਚਾ ਕਰ ਸੀ ਕਿ ਕਿਹੜੀਆਂ ਪ੍ਰਸਥਿਤੀਆਂ ਜਾਂ ਕਿਹੜੇ ਕਾਰਨ ਹੈ ਜਿਹਨਾਂ ਕਰਕੇ ਸਮਾਜ 'ਚ ਸਾਰਾ ਤਾਣਾ ਬਾਣਾ ਉਲਝਿਆ। ਸੁਣੀਆਂ ਜੀ, ਜਿੱਦਾਂ ਇਸ ਇਸ਼ੂ 'ਤੇ ਆਪਾਂ ਕਹਿ ਰਹੇ ਸੀ ਕਿ ਕਿਸੇ ਨਾ ਕਿਸੇ ਹੱਦ ਤੱਕ ਜਿਹੜੀ ਸਮਾਜ 'ਚ ਸਮੁੱਚੇ ਤੌਰ 'ਤੇ ਗਿਰਾਵਟ ਆਈ ਹੈ ਉਹਦੇ ਲਈ ਅਸੀਂ ਵੀ ਜ਼ਿੰਮੇਵਾਰ ਹਾਂ, ਸਾਰਾ ਸਮਾਜ। ਬਿਲਕੁਲ, ਅਸੀਂ ਸਮਾਜ ਤਾਂ ਇਸ ਹਿਸਾਬ ਨਾਲ ਜ਼ਿੰਮੇਵਾਰ ਹੈ ਹੀ, ਜਿਵੇਂ ਮੈਂ ਦੱਸ ਰਹੀ ਸੀ ਕਿ ਪੇਸ਼ੈਂਸ ਨਹੀਂ ਹੈ ਬੱਚਿਆਂ 'ਚ, ਆਪਾਂ ਉਹਨਾਂ ਨੂੰ ਉਹ ਦੇ ਵੀ ਨਹੀਂ ਸਕੇ, ਗੁਰੂ ਦੀ ਇੱਜ਼ਤ ਕਰਨਾ ਨਹੀਂ ਦੇ ਸਕੇ, ਮਤਲਬ ਮਟੀਰੀਅਲਿਸਟਿਕ ਕਰਤਾ ਸੀ ਸਮਾਜ ਨੂੰ। ਉੱਥੇ ਨਾਲ ਇਹ ਗੱਲ ਵੀ ਹੈ ਕਿ ਜਿਵੇਂ ਸਾਰੇ ਆਪਾਂ ਅਸੀਂ ਇਸ ਗੱਲ 'ਤੇ ਇਕਮਤ ਹਾਂ ਕਿ ਪੋਲੀਟਿਕਸ 'ਚ ਜਿਹੜਾ ਇੰਨਾ ਗਿਰਾਵ ਆਇਆ, ਸਿਸਟਮ ਜਿਹੜਾ ਇੰਨਾ ਨੀਚੇ ਚਲਾ ਗਿਆ ਜੀ, ਜਦ ਸਾਡੇ ਨੇਤਾ ਹੀ ਸਮੈਕ ਭੁੱਕੀ ਵੇਚ ਰਹੇ ਨੇ, ਹੈਨਾ, ਤਾਂ ਅਸੀਂ ਨੌਜਵਾਨਾਂ ਤੋਂ ਕੀ ਭਾਲਾਂਗੇ? ਨੌਕਰੀਆਂ ਉਹਨਾਂ ਨੂੰ ਦੇ ਨਹੀਂ ਰਹੇ ਅਸੀਂ ਜੀ, ਇਹ ਆਪਾਂ ਵੰਡ ਰਹੇ ਹਾਂ, ਤਾਂ ਫਿਰ ਸਮਾਜ ਨੀਚੇ ਨੂੰ ਹੀ ਜਾਏਗਾ, ਉਹ ਸਮਾਜ ਨੂੰ ਆਪਾਂ ਚੱਕ ਨਹੀਂ ਸਕਦੇ। ਡਾਕਟਰ ਤਾਲੀਵਾਲ, ਇੱਕ ਮੈਂ ਉਸ ਇਸ਼ੂ 'ਤੇ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਜਿਹੜਾ ਕਿ ਐਜੂਕੇਸ਼ਨ ਦੇ ਫੀਲਡ ਦੇ ਹੋਣ ਦੇ ਨਾਤੇ ਤੁਹਾਡੇ ਨਾਲ ਸਿੱਧੇ ਤੌਰ 'ਤੇ ਜੁੜਿਆ। ਕਈ ਵਾਰੀ ਜਿੱਦਾਂ ਪਾਂਡੇ ਜੀ ਨੇ ਕਿਹਾ, ਜਿਹੜੇ ਸਾਡੇ ਸੋ ਕਾਲਡ ਸਮਾਜ ਸੁਧਾਰਕ ਹੈ, ਉਹ ਕਹਿੰਦੇ ਜੀ ਲੜਕੀਆਂ ਦਾ ਪਹਿਰਾਵਾ ਇੱਦਾਂ ਦਾ ਹੁੰਦਾ ਜਦੋਂ ਖਾਸ ਤੌਰ 'ਤੇ ਕੁਝ ਘਟਨਾਵਾਂ ਵਾਪਰਦੀਆਂ, ਤਾਂ ਉਹ ਆਪਣੀ ਜ਼ਿੰਮੇਵਾਰੀ ਲੈਣ ਦੀ ਬਜਾਏ ਉਲਟਾ ਸਾਡੀ ਸੁਭਾਅ ਹੈਗਾ ਕਿ ਅਸੀਂ ਕੁੜੀਆਂ ਨੂੰ ਦੋਸ਼ੀ ਠਹਿਰਾਈਏ ਕਿ ਪਹਿਰਾਵਾ ਇੱਦਾਂ ਦਾ ਹੁੰਦਾ ਕਿ ਉਹ ਪੜਕਾਟ 'ਚ ਆਉਂਦੇ ਆ, ਇੱਦਾਂ ਦੀਆਂ ਗੱਲਾਂ ਕਰਦੇ ਆ, ਤਾਂ ਦੇ ਮੰਦਭਾਗੀ ਘਟਨਾਵਾਂ ਵਾਪਰਦੀਆਂ, ਕਿ ਇਹ ਵੀ ਕੋਈ ਵਜ੍ਹਾ ਹੈਗੀ ਹੈ ਕਿ ਪਹਿਰਾਵੇ ਕਾਰਨ ਵੀ? ਇਹ ਵਜ੍ਹਾ ਹੋਵੇ ਤਾਂ ਇੱਕ ਜੰਗ ਮਦਰ ਜਦੋਂ ਬੱਚੇ ਨੂੰ ਦੁੱਧ ਪਿਆਉਂਦੀ ਹੈ ਤਾਂ ਉਹਦਾ ਇਹੋ ਜਿਹੇ ਬੱਚਿਆਂ ਦੇ ਗੈਪ ਹੁੰਦੇ ਸੀ ਕਿ 15 ਸਾਲ ਦਾ ਬੱਚਾ 20 ਸਾਲ ਦਾ ਬੱਚਾ ਖੜਾ ਦੇਖ ਰਿਹਾ ਹੈ, ਕੀ ਉਹਦੇ 'ਚ ਕਦੀ ਇਹੋ ਜਿਹੀ ਭਾਵਨਾ ਰੱਖ ਹੁੰਦੀ ਹੈ? ਯੰਗ ਬੱਚੀ ਆ, ਆਪਣੇ ਬਾਪ ਦੇ ਢਿੱਡ ਤੇ ਖੇਡਦੀ ਆ, ਪਿਆਰ ਕਰਦੀ ਆ, ਇਹ ਭਾਵਨਾ ਉਹ ਕਿਉਂ ਉਤੇਜਿਤ ਨਹੀਂ ਹੁੰਦੀ? ਨਾ ਉਹ ਹੁੰਦਾ ਨਾ ਬਾਪ ਹੁੰਦਾ ਜੀ, ਪਰ ਇਹ ਕਿ ਸੋਸ਼ਲ ਸਿਸਟਮ ਦੇ ਵਿੱਚ ਆ ਰਹੀ ਚੇਂਜ ਐਕਸਪੋਜ਼ਰ ਹੈ, ਜਿਹੜਾ ਨਵੇਂ ਨਵੇਂ ਐਕਸਪੈਰੀਮੈਂਟ ਕਰਨ ਦੀ ਜਿਹੜੀ ਯੁਗਤ ਹੈ ਜਾਂ ਰੁਝਾਨ ਹੈ, ਇਹ ਉਹਦੇ ਕਰਕੇ ਹੀ ਇਹ ਸਾਰੀਆਂ ਫੀਲਿੰਗਸ ਔਰ ਇਹ ਸਾਰਾ ਕੁਝ ਡਿਵੈਲਪ ਹੁੰਦਾ। ਇਹਦੇ ਵਿੱਚ ਸਭ ਤੋਂ ਵੱਡੀਆਂ ਮੈਂ ਦੋ ਗੱਲਾਂ ਕਹਿਣਾ ਚਾਹੂੰਗੀ ਕਿ ਫਿਜ਼ੀਕਲੀ ਅੰਡਰ ਡਿਵੈਲਪਡ ਬੱਚੇ ਆ ਜਿਹੜੇ, ਉਹ ਇਮੋਸ਼ਨਲੀ ਵੀ ਵੀਕ ਹੋਣਗੇ, ਨਸ਼ੇ ਵੀ ਕਰਨਗੇ, ਘਰ ਨੂੰ ਵੀ ਖਤਮ ਕਰਨਗੇ, ਔਰ ਐਲਡਰਸ ਦੀ ਇੱਜ਼ਤ ਵੀ ਨਹੀਂ ਕਰਨਗੇ। ਪਾਂਡੇ ਜੀ, ਜਿੱਦਾਂ ਸੋਨੀਆ ਜੀ ਨੇ ਇਸ਼ੂ ਰੇਜ਼ ਕੀਤਾ, ਖਾਸ ਤੌਰ 'ਤੇ ਪੰਜਾਬ 'ਚ ਜਦੋਂ ਆਪਾਂ ਨਸ਼ਿਆਂ ਦੀ ਗੱਲ ਕਰਦੇ ਹਾਂ, ਅਸੀਂ ਨਸ਼ਿਆਂ ਦੇ ਮੁੱਦੇ 'ਤੇ ਡਿਸਕਸ਼ਨ ਨਹੀਂ ਕਰ ਰਹੇ, ਪਰ ਨਸ਼ੇ ਇੱਕ ਐਸਾ ਰੁਝਾਨ ਹੈਗਾ ਜਿਹੜਾ ਕ੍ਰਿਮੀਨਲ ਵਾਲੇ ਪਾਸੇ ਨੂੰ ਜਾਣ ਨੂੰ ਬੱਚਿਆਂ ਨੂੰ ਇਨਕਰੇਜ ਕਰਦਾ ਹੈ। ਹਾਂ, ਡਰੱਗਸ ਦਾ ਅਤੇ ਕ੍ਰਿਮੀਨੈਲਿਟੀ ਦਾ ਬਹੁਤ ਬੜਾ ਨੈਕਸਸ ਹੈਗਾ ਜੀ, ਔਰ ਉਹਦੇ ਵਿੱਚ ਡਰੱਗ ਕ੍ਰਿਮੀਨੈਲਿਟੀ ਪੁਲਿਸ ਪੋਲੀਟੀਸ਼ੀਅਨ ਦਾ ਜਿਹੜਾ ਇੱਕ ਨੈਕਸਸ ਹੈ, ਇਹ ਹਰੀ ਜਗ੍ਹਾ ਪੰਜਾਬ ਮੈਂ ਤਾਂ ਖਾਸ ਤੌਰ 'ਤੇ ਬਹੁਤ ਜ਼ਬਰਦਸਤ ਹੈ। ਜਿੰਨਾ ਵੀ ਨਸ਼ਾ ਵਿਕਦਾ ਹੈ ਉਹਦੇ 'ਚ ਕਿਸੇ ਨਾ ਕਿਸੇ ਪਿੱਛੇ ਪੋਲੀਟੀਸ਼ੀਅਨ ਦਾ, ਔਰ ਪੋਲੀਟੀਸ਼ੀਅਨ ਆਉਣ ਕਰਕੇ ਫਿਰ ਛੋਟੇ ਪੁਲਿਸ ਅਫਸਰ ਦਾ ਪੈਟਰੋਨੇਜ ਹੋ ਜਾਂਦਾ, ਔਰ ਇਹ ਬੁਰਾਈ ਚੱਲ ਰਹੀ ਹੈ ਜੀ ਜੀ, ਜਿਹਦੇ ਕਰਕੇ ਪਿੱਛੇ ਹੀ ਜਿਹੜਾ ਕੋਈ ਕੇਸ ਕੂਸ ਹੋਇਆ ਪੋਲੀਟੀਸ਼ੀਅਨ ਦਾ, ਮੈਂ ਕਿਸੇ ਦਾ ਨਾਂ ਨਹੀਂ ਲੈਣਾ, ਆ ਰਿਹਾ ਹੈ ਨਾ ਆ ਰਿਹਾ ਜੀ ਜੀ, ਮੈਂ ਨਹੀਂ ਕਹਿਣਾ ਕੋਈ ਹੈ ਕਿ ਨਹੀਂ ਹੈ, ਨਾ ਆਉਣਾ ਹੀ ਇੱਕ ਬਹੁਤ ਬੜਾ ਲਲਿਤ ਮੋਦੀ ਨਾਲ ਸਭ ਦਾ ਸੰਬੰਧ ਜੀ ਜੀ, ਇਰਰਿਸਪੈਕਟਿਵ ਆਫ ਪਾਰਟੀ, ਉਹਦਾ ਉਹਦੇ ਨਾਲ ਦਾਊਦ ਨਾਲ ਸਭ ਪੋਲੀਟੀਸ਼ੀਅਨਸ ਦਾ ਸੰਬੰਧ, ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ, ਕ੍ਰਿਮੀਨਲ ਹੋ, ਚੋਰ ਹੋ, ਚੱਕਾ ਹੋ। ਓਕੇ ਓਕੇ, ਇਸ ਮੁੱਦੇ 'ਤੇ ਜੇ ਆਪਾਂ ਸੋਨੀਆ ਜੀ ਗੱਲ ਕਰਦੇ ਹਾਂ, ਤਾਂ ਜਦੋਂ ਅਸੀਂ ਕਹਿੰਦੇ ਹਾਂ ਕਿ ਸਾਡੇ 'ਚ ਬੜਾ ਇਸ ਗੱਲ ਦਾ ਪ੍ਰਚਾਰ ਕੀਤਾ ਜਾਂਦਾ, ਵਿਮੈਨ ਡੇ ਵੀ ਆਉਂਦਾ, ਹੋਰ ਵੀ ਤੁਸੀਂ ਇੱਦਾਂ ਦੇ ਸਮਾਗਮਾਂ 'ਚ ਸੈਮੀਨਾਰਾਂ 'ਚ ਜਾਂਦੇ ਹੋਵੋਗੇ, ਵਿਮੈਨ ਦਾ ਜਿਹੜਾ ਹੈਗਾ ਔਰਤਾਂ ਦੇ ਸਸ਼ਕਤੀਕਰਨ ਦੀ ਗੱਲ ਕਰਦੇ ਹਾਂ, ਜਦੋਂ ਸਾਡੀਆਂ ਬੱਚੀਆਂ ਦਿਨ ਦਿਹਾੜੇ ਆਪਣੇ ਘਰਾਂ ਤੋਂ ਨਿਕਲਣ ਲਈ ਸੇਫ ਨਹੀਂ, ਆਜ਼ਾਦੀ ਨਾਲ ਤੁਰ ਨਹੀਂ ਸਕਦੀਆਂ, ਚੱਲ ਨਹੀਂ ਸਕਦੀਆਂ, ਤਾਂ ਜਿਹੜਾ ਔਰਤਾਂ ਦਾ ਜਿਹੜਾ ਸਸ਼ਕਤੀਕਰਨ ਦਾ ਨਾਰਾ ਦੇ ਰਿਹਾ ਹਿੰਦੁਸਤਾਨ, ਇਹ ਲੱਗਦਾ ਨਹੀਂ ਕਿ ਬਿਲਕੁਲ ਖੋਖਲਾ ਨਾਰਾ ਇਹ? ਬਹੁਤ ਹੱਦ ਤੱਕ,
ਕਿਉਂਕਿ ਹਾਲੇ ਤੀਕਰ ਅਸੀਂ ਉਹਨਾਂ ਨੂੰ ਇਕਨੋਮੀਕਲ ਜਿਹੜੀ ਸਭ ਤੋਂ ਪਹਿਲਾਂ ਸਸ਼ਕਤੀਕਰਨ ਲਈ ਇਕਨੋਮੀਕਲ ਇੰਡੀਪੈਂਡੈਂਸ ਜਿਹੜੇ ਸਭ ਤੋਂ ਜ਼ਰੂਰੀ ਹੈ ਅਸੀਂ ਉਹ ਨਹੀਂ ਦੇ ਸਕੇ ਜੀ ਜੀ ਅਸੀਂ ਔਰਤਾਂ ਨੂੰ ਇਹ ਨਹੀਂ ਕਹਿ ਸਕੇ ਵੀ ਚੱਲ ਜੇ ਤੂੰ ਨਾਲ ਮੇਰੇ ਕੰਮ ਕਰਦੀ ਹੈ ਤਾਂ ਮੈਂ ਤੇਰੇ ਨਾਲ ਥੋੜ੍ਹੀ ਹੈਲਪ ਕਰ ਦਿੰਦਾ ਘਰ ਦੇ ਕੰਮ 'ਚ ਆਪਾਂ ਬਹੁਤ ਸਾਰੀਆਂ ਚੀਜ਼ਾਂ 'ਚ ਜੋਬਸ 'ਚ ਸਿਕਿਉਰਿਟੀ ਨਹੀਂ ਦੇ ਸਕੇ ਉਹਨਾਂ ਨੂੰ ਐਜੂਕੇਸ਼ਨ ਨਹੀਂ ਦੇ ਸਕੇ ਸਭ ਤੋਂ ਪਹਿਲੀ ਚੀਜ਼ ਐਜੂਕੇਸ਼ਨ ਅੱਜ ਵੀ ਮੈਂ ਚੰਡੀਗੜ੍ਹ ਦੇ ਵਿੱਚ ਰਹਿੰਦੀ ਹਾਂ ਚੰਡੀਗੜ੍ਹ ਤੋਂ ਕੋਈ ਬਹੁਤ ਦੂਰ ਨਹੀਂ ਸਾਡੇ ਬਿਲਕੁਲ ਚੰਡੀਗੜ੍ਹ ਦੇ ਨਾਲ ਨਵਾਂ ਗਾਓਂ ਹੈ ਨਵਾਂ ਗਾਓਂ 'ਚ ਇੱਕ ਨਾਢਾ ਪਿੰਡ ਹੈ ਉਸ ਨਾਢੇ ਪਿੰਡ ਜਾ ਕੇ ਅਸੀਂ ਹੁਣ ਉੱਥੇ ਸਕੂਲ ਖੁੱਲ੍ਹ ਗਿਆ ਤਾਂ ਉਹ ਪਹਿਲਾਂ ਪੰਜਵੀਂ ਤੱਕ ਸੀ ਕੁੜੀਆਂ ਸਿਰਫ ਪੰਜਵੀਂ ਹੀ ਪੜ੍ਹਦੀਆਂ ਸੀ ਉਸ ਤੋਂ ਬਾਅਦ ਉਹ ਬਾਹਰ ਨਹੀਂ ਸੀ ਭੇਜਦੇ ਕਹਿੰਦੇ ਅਸੀਂ ਬਾਹਰ ਨਹੀਂ ਭੇਜਣੀਆਂ ਜਿੱਥੇ ਅਸੀਂ ਸਕੂਲਾਂ ਨੂੰ ਕੁੜੀਆਂ ਨੂੰ ਬੇਸਿਕ ਐਜੂਕੇਸ਼ਨ ਹੀ ਨਹੀਂ ਦੇ ਸਕੇ ਉੱਥੇ ਆਪਾਂ ਕੀ ਸਸ਼ਕਤੀਕਰਨ ਕਰਦੇ ਸਸ਼ਕਤੀਕਰਨ ਦੀਆਂ ਬਿਲਕੁਲ ਗੱਲਾਂ ਕਰਦੇ ਹਾਂ ਹਾਂਜੀ ਡਾਕਟਰ ਸਾਹਿਬ ਤੁਸੀਂ ਸਿੱਧੇ ਤੌਰ 'ਤੇ ਜਿਹੜਾ ਹੈਗਾ ਇਸ ਮਾਮਲਿਆਂ ਦੇ ਉੱਤੇ ਬਹੁਤ ਵਾਰੀ ਤੁਹਾਡਾ ਸੈਮੀਨਾਰਾਂ ਜਾਣ ਦਾ ਮੌਕਾ ਵੀ ਮਿਲਦਾ ਹੈ ਤੁਸੀਂ ਦੇਖਦੇ ਮਿਸ ਸੋਸਾਇਟੀ ਇਹਦੇ 'ਚ ਸਿੱਧੂ ਸਾਹਿਬ ਮੈਂ ਅੰਕੜਿਆਂ ਸਹਿਤ ਕਹਿ ਸਕਦੀ ਹਾਂ ਕਿ ਜਿਹੜੀ ਐਜੂਕੇਸ਼ਨ ਹੈ ਘਰ ਘਰ ਪਹੁੰਚਾਉਣ ਲਈ ਜਿੰਨੀਆਂ ਸੈਂਟਰ ਲੈਵਲ ਦੀਆਂ ਸਕੀਮਸ ਵੀ ਔਰ ਸਟੇਟ ਦੀਆਂ ਸਕੀਮਸ ਵੀ ਨੇ ਉਹਨਾਂ ਨੇ ਬੜਾ ਵੱਡਾ ਰੋਲ ਨਿਭਾਇਆ ਨੰਬਰ ਬੜਾ ਵਧਿਆ ਪਰ ਅਸੀਂ ਔਰਤ ਨੂੰ ਦਾ ਸਸ਼ਕਤੀਕਰਨ ਨੂੰ ਸਮਝਦੇ ਕੀ ਹਾਂ ਉਹ ਉਹਨੂੰ ਜਦੋਂ ਅਸੀਂ ਡਿਫਾਈਨ ਕਰਦੇ ਹਾਂ ਤਾਂ ਉਦੋਂ ਅਸੀਂ ਕਿਤੇ ਦੇਖਦੇ ਹਾਂ ਕਿ ਅਸੀਂ ਉਹ ਮਜ਼ਬੂਤੀ ਔਰਤ ਨੂੰ ਨਹੀਂ ਦੇ ਸਕੇ ਅੱਜ ਤੱਕ ਜੋ ਐਕਚੁਲੀ ਦੇਣੀ ਚਾਹੀਦੀ ਸੀ ਚਾਹੇ ਉਹ ਰੋਲ ਐਜੂਕੇਸ਼ਨ ਸਿਸਟਮ ਦਾ ਹੋਵੇ ਬੇਸ਼ੱਕ ਉਹਦੇ 'ਤੇ ਅਸੀਂ ਹਮੇਸ਼ਾ ਇਹ ਗੱਲ ਕਰਦੇ ਵੀ ਹਾਂ ਅਤੇ ਕਰ ਵੀ ਰਹੇ ਹਾਂ ਕਿ ਅਸੀਂ ਪੋਲਿਸੀਜ਼ ਬਣਾ ਰਹੇ ਹਾਂ ਅਸੀਂ ਸਕੋਲਰਸ਼ਿਪਸ ਦੇ ਰਹੇ ਹਾਂ ਅਸੀਂ ਬੱਚਿਆਂ ਨੂੰ ਸਾਈਕਲਸ ਵੀ ਦੇ ਰਹੇ ਹਾਂ ਔਰ ਇਸ ਤੋਂ ਬਿਨਾਂ ਵੀ ਹੋਰ ਬਹੁਤ ਸਾਰੇ ਸਕੂਲਸ ਉਹਨਾਂ ਲਈ ਖੋਲ੍ਹ ਰਹੇ ਹਾਂ ਘਰਾਂ ਤੱਕ ਐਜੂਕੇਸ਼ਨ ਲੈ ਕੇ ਜਾ ਰਹੇ ਹਾਂ ਉਹਦੇ ਬਾਵਜੂਦ ਵੀ ਕਿਤੇ ਨਾ ਕਿਤੇ ਅਜੇ ਫਿਰ ਜ਼ਰੂਰਤ ਹੈ ਕਿ ਇੰਪਰੂਵਮੈਂਟ ਲਈ ਕੰਟੈਂਟ ਨੂੰ ਇੰਪਰੂਵ ਕੀਤਾ ਜਾਵੇ ਖਾਸ ਤੌਰ 'ਤੇ ਰੂਰਲ ਏਰੀਆ ਦੇ ਵਿੱਚ ਇਹਨਾਂ ਗੱਲਾਂ ਨਾਲ ਬੜੀ ਸੈਟਬੈਕ ਲੱਗੇਗੀ ਉਹ ਪਿੰਡ ਵਾਲਾ ਆਪਣੇ ਗੁਆਂਢੀ ਪਿੰਡ 'ਚ ਆਪਣੀ ਬੱਚੀ ਨੂੰ ਭੇਜਣ ਲਈ ਤਿਆਰ ਹੀ ਨਹੀਂ ਹੋਏਗਾ ਕਿ ਪਤਾ ਨਹੀਂ ਸੇਫ ਹੈ ਕਿ ਨਹੀਂ ਹੈ ਇਹ ਬਿਲਕੁਲ ਤੁਹਾਡੀ ਗੱਲ ਠੀਕ ਹੈ ਇਹ ਜਦੋਂ ਇਹੋ ਜਿਹੀ ਕੋਈ ਘਟਨਾ ਵਾਪਰਦੀ ਆ ਬਹੁਤ ਵੱਡਾ ਸੋਸ਼ਲ ਅਤੇ ਮੈਂਟਲ ਇੰਪੈਕਟ ਪੇਰੈਂਟਸ 'ਤੇ ਹੁੰਦਾ ਹੋਲ ਵਿਲੇਜ 'ਤੇ ਹੁੰਦਾ ਕਈ ਵਾਰੀ ਮੈਂ ਇਹੋ ਜਿਹਾ ਦੇਖਿਆ ਕਿ ਘਟਨਾ ਇੱਕ ਬੱਚੀ ਨਾਲ ਕਾਲਜ ਦੇ ਵਿੱਚ ਵਾਪਰੀ ਔਰ 15 ਬੱਚੀਆਂ ਕਾਲਜ ਦੇ ਵਿੱਚੋਂ ਹਟਾ ਲਈਆਂ ਉਹਦਾ ਇੰਪੈਕਟ ਹੈ ਜਿਹੜਾ ਉਹ ਜ਼ਰੂਰ ਹੁੰਦਾ ਸਾਨੂੰ ਸਾਰੇ ਸਿਸਟਮ ਨੂੰ ਹੀ ਇਹਦੇ ਲਈ ਸਤਰਕਤਾ ਦੀ ਲੋੜ ਹੈ ਕਿ ਇਹੋ ਜਿਹੀਆਂ ਘਟਨਾਵਾਂ ਡਾਕਟਰ ਸਾਹਿਬ ਜਿਹੜਾ ਜਿੱਦਾਂ ਇਹਨਾਂ ਨੇ ਕਿਹਾ ਕਿ ਬੱਚਿਆਂ ਦੇ ਉੱਤੇ ਇਸ ਗੱਲ ਦੇ ਉੱਤੇ ਜ਼ੋਰ ਸਰਕਾਰ ਲਿਆ ਪੰਜਾਬ ਦੇ ਇੱਕ ਹੋਰ ਬਹੁਤ ਵੱਡਾ ਇਸ਼ੂ ਹੈਗਾ ਉਹ ਹੈਗਾ ਕਿ ਜਿੱਦਾਂ ਸੋਨੀਆ ਜੀ ਨੇ ਪਹਿਲਾਂ ਕਿਹਾ ਕਿ ਲੜਕੀਆਂ ਦੀ ਗਿਣਤੀ ਪੰਜਾਬ 'ਚ ਆਲਰੇਡੀ ਘੱਟ ਹੈ ਅਤੇ ਜਦੋਂ ਇਸ ਤਰ੍ਹਾਂ ਲੜਕੀਆਂ ਦੇ ਨਾਲ ਬਿਹੇਵੀਅਰ ਕੀਤਾ ਜਾਂਦਾ ਪੇਰੈਂਟਸ ਦੇ ਸਾਹਮਣੇ ਲੜਕੀਆਂ ਮਰਦੀਆਂ ਹੈ ਉਹਨਾਂ ਦੀ ਕੁੱਟਮਾਰ ਕੀਤੀ ਜਾਂਦੀ ਹੈ ਸੜਕਾਂ 'ਤੇ ਕੁੱਟਿਆ ਜਾਂਦਾ ਜਿੱਦਾਂ ਬਟਾਲਾ ਦੀ ਗੱਲ ਹੋਈ ਹੈ ਤਾਂ ਕੀ ਪੇਰੈਂਟਸ ਅੱਗੇ ਕੁਐਸਚਨ ਮਾਰਕ ਹੀ ਨਹੀਂ ਹੋਏਗਾ ਕਿ ਅਸੀਂ ਲੜਕੀ ਨੂੰ ਕਿਉਂ ਪੈਦਾ ਕਰੀਏ ਇਹ ਹੈ ਹਰਿਆਣਾ 'ਚ ਤਾਂ ਬੜਾ ਪ੍ਰੋਮੀਨੈਂਟਲੀ ਹੈਗੀ ਇਹ ਗੱਲ ਪੰਜਾਬ 'ਚ ਫੋਰਚੂਨੇਟਲੀ ਇਹੋ ਜਿਹੀ ਸੋਚ ਨਹੀਂ ਹੈ ਘੱਟ ਹੈ ਮੈਂ ਕਹਾਂਗਾ ਬਿਲਕੁਲ ਨਾਲ ਦੇ ਬਰਾਬਰ ਅਗਰ ਹੈ ਵੀ ਜੀ ਜੀ ਪਰ ਹਰਿਆਣਾ ਨਾਲ ਹੈ ਤੁਹਾਡੇ ਦੇਖੋ ਕਿੰਨੀ ਉੱਥੇ ਸੋਚ ਹੈ ਕਿ ਕੁੜੀ ਪੈਦਾ ਹੀ ਨਹੀਂ ਕਰਨਾ ਪੇਟ 'ਚ ਹੀ ਮਾਰ ਦੇਣਾ ਪੈਦਾ ਹੋਣ ਤੋਂ ਮਾਰ ਦੇਣਾ ਔਰ ਬੜੇ ਅਭੀ ਵੀ ਹੈ ਇਤਨੇ ਐਡਵਾਂਸ ਹੋਣ ਤੋਂ ਬਾਵਜੂਦ ਇਹ ਹੈ ਔਰ ਜਿਹੜਾ ਇਹ ਸਮਾਜ ਦੀ ਬਰਾਬਰੀ ਦੀ ਗੱਲ ਹੋ ਰਹੀ ਸੀ ਕੁੜੀਆਂ ਦੀ ਸਾਰੀ ਸਸ਼ਕਤੀਕਰਨ ਦੀ ਸਾਡੇ ਹਿੰਦੁਸਤਾਨ 'ਚ ਨਾਰੇਬਾਜ਼ੀ ਜ਼ਿਆਦਾ ਹੈ ਐਕਚੁਅਲੀ ਕਮ ਹੈ ਪ੍ਰੈਕਟੀਕਲ ਪੁਲਿਸ ਰਿਫਾਰਮ ਦੇ ਨਾਰੇ ਨਾਰੇ ਹੈ ਪੁਲਿਸ ਦਾ ਕੋਈ ਰਿਫਾਰਮ ਨਹੀਂ ਓਕੇ ਔਰਤਾਂ ਅੱਗੇ ਵੱਧ ਰਹੀ ਹੈ ਪਰ ਆਪਣੇ ਬੂਤੇ 'ਤੇ ਓਕੇ ਉਹਦੇ 'ਤੇ ਨਾਰੇਬਾਜ਼ੀ ਦਾ ਰੋਲ ਨਹੀਂ ਹੈ ਨਾਰੇਬਾਜ਼ੀ ਜ਼ਿਆਦਾ ਹੈ ਪ੍ਰਭਾਵ ਕਮ ਹੈ ਘੱਟ ਹੈਗਾ ਸੋਨੀਆ ਜੀ ਤੁਸੀਂ ਵਿਮਨ ਦੇ ਰਾਈਟਸ ਦੇ ਉੱਤੇ ਸਟੈਂਡ ਵੀ ਲੈਂਦੇ ਹੋ ਲੜਦੇ ਵੀ ਇਹਨਾਂ ਇਸ਼ੂ ਉੱਤੇ ਜੋ ਕੁਝ ਪੰਜਾਬ 'ਚ ਵਾਪਰ ਰਿਹਾ ਉਹਦੇ ਨਾਲ ਲੱਗਦਾ ਨਹੀਂ ਕਿ ਡਾਇਰੈਕਟਲੀ ਜਿਹੜਾ ਹੈਗਾ ਅਸੀਂ ਲੜਕੀਆਂ ਨੂੰ ਅੱਗੇ ਇਨਕਰੇਜ ਕਰਨ ਦੀ ਜਿਹੜੀ ਗੱਲ ਕਰਦੇ ਹੋ ਓਵਰਆਲ ਚਾਹੇ ਐਜੂਕੇਸ਼ਨ ਦੀ ਗੱਲ ਹੈ ਚਾਹੇ ਲੜਕੀਆਂ ਦੇ ਪੈਦਾ ਹੋਣ ਦੀ ਗੱਲ ਹੈ ਉਹਦੇ 'ਤੇ ਜਿਹੜਾ ਹੈਗਾ ਨੈਗੇਟਿਵ ਇੰਪੈਕਟ ਨਹੀਂ ਪਏਗਾ ਦੇਖੋ ਇਸ ਤਰ੍ਹਾਂ ਦੀਆਂ ਘਟਨਾ ਨਾਲ ਨੈਗੇਟਿਵ ਇੰਪੈਕਟ ਤਾਂ ਪਏ ਗਏ ਮੈਂ ਇਹੀ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਸਾਨੂੰ ਆਪਣੀਆਂ ਕੁੜੀਆਂ ਨੂੰ ਇਹ ਐਜੂਕੇਟ ਕਰਨਾ ਪਏਗਾ ਕਿ ਤੁਸੀਂ ਇਹਨਾਂ ਚੀਜ਼ਾਂ ਤੋਂ ਡਰਨਾ ਨਹੀਂ ਤੁਸੀਂ ਮਤਲਬ ਸਕੂਲਾਂ 'ਚ ਬੇਸਿਕ ਐਜੂਕੇਸ਼ਨ ਦੇ ਨਾਲ ਇਹ ਵੀ ਇੱਕ ਐਜੂਕੇਸ਼ਨ ਹੋਣੀ ਚਾਹੀਦੀ ਹੈ ਮੁੰਡਿਆਂ ਲਈ ਵੀ ਕੁੜੀਆਂ ਲਈ ਵੀ ਇਹ ਐਜੂਕੇਸ਼ਨ ਜੇ ਆਪਾਂ ਕੁੜੀਆਂ ਨੂੰ ਦੇਵਾਂਗੇ ਕਿ ਇਸ 'ਚ ਜੇ ਤੁਹਾਨੂੰ ਕੋਈ ਕੁਛ ਕਹਿ ਜਾਂਦਾ ਹੈ ਤੁਹਾਡੀ ਕਮੀ ਨਹੀਂ ਇਹ ਉਸ ਬੰਦੇ ਦੇ ਦਿਮਾਗ ਦੀ ਕਮੀ ਹੈ ਤੁਸੀਂ ਹਾਂ ਤੁਸੀਂ ਗਲਤ ਨਹੀਂ ਇਹ ਉਹ ਬੰਦਾ ਗਲਤ ਹੈ ਓਕੇ ਸੁਣੀ ਸਾਡੇ ਕੋਲ ਸਮਾਂ ਵੀ ਘਟਿਆ ਪੰਡਿਤ ਜੀ ਬਿਲਕੁਲ ਬਰੀਫ ਇਸ ਘਟਨਾ ਤੇ ਮੈਂ ਇੱਕ ਹੀ ਗੱਲ ਕਹਾਂਗਾ ਬਿਲਕੁਲ ਜੀ ਗਿਆ ਕਿ ਇਹ ਜਦੋਂ ਇਹੋ ਜਿਹੀ ਘਟਨਾ ਹੋ ਜਾਂਦੀ ਜਿਹੜਾ ਅਸੀਂ 10 ਕਦਮ ਅੱਗੇ ਲਈ ਰਹਤੇ ਹਾਂ ਉਹ 15 ਕਦਮ ਪਿੱਛੇ ਹੋ ਚਲੇ ਜਾਂਦਾ ਸੁਣੀ ਜੀ ਇਸ ਉੱਤੇ ਤੇ ਕਿ ਇਹ ਵੀ ਬੜਾ ਇੰਪੋਰਟੈਂਟ ਜਦੋਂ ਅਸੀਂ ਸਾਰੀ ਗੱਲ ਕਰਦੇ ਹਾਂ ਲਾ ਐਂਡ ਆਰਡਰ ਦੀ ਪੁਲਿਸ ਦੀ ਆਗੂਆਂ ਦੀ ਜਿਹੜੀ ਹੈ ਕਿ ਸਮਾਜਿਕ ਤੌਰ 'ਤੇ ਨਹੀਂ ਲੱਗਦਾ ਕਿ ਕੋਈ ਮੂਵਮੈਂਟ ਉੱਠਣੀ ਚਾਹੀਦੀ ਹੈ ਜਿਹੜੀ ਚੇਤਨਾ ਬਣਨੀ ਚਾਹੀਦੀ ਹੈ ਜਦ ਤੱਕ ਸਮਾਜ ਸਾਡਾ ਨਹੀਂ ਉੱਠੇਗਾ ਜਿੱਦਾਂ ਤੁਸੀਂ ਗੱਲ ਕਰਦੇ ਹਾਂ ਕਿ ਬੱਸ ਦੇ ਵਿੱਚ ਇੱਕ ਲੜਕੀ ਚੜ੍ਹਦੀ ਹੈ ਤਾਂ ਦੂਜੀਆਂ ਸਵਾਰੀਆਂ ਦੇਖਦੀਆਂ ਰਹਿੰਦੀਆਂ ਕਿ ਪਤਾ ਨਹੀਂ ਸ਼ਾਇਦ ਲੜਕੀ ਗਲਤ ਹੋਵੇ ਬਿਲਕੁਲ
ਬਿਲਕੁਲ ਬਣਨੀ ਚਾਹੀਦੀ ਹੈ। ਬਿਲਕੁਲ ਇਹ ਲੋਕਾਂ ਨੂੰ ਆਪਣੇ ਆਪ 'ਚ ਨਹੀਂ ਪੁਲਿਸ ਮਦਦ ਕਰਦੀ, ਆਪਾਂ ਲੋਕਾਂ ਨੂੰ ਆਪਣੇ ਆਪ 'ਚ ਇਹ ਸੋਚ ਕੇ ਵੀ ਇਹ ਧੀਆਂ ਸਾਂਝੀਆਂ ਨੇ, ਇਹ ਕੱਲ੍ਹ ਨੂੰ ਮੇਰੀ ਧੀ ਨਾਲ ਵੀ ਵਾਪਰ ਸਕਦਾ, ਅੱਜ ਉਹਨਾਂ ਦੀ ਧੀ ਹੈ ਕੱਲ੍ਹ ਨੂੰ ਮੇਰੀ ਧੀ ਨਾਲ ਵੀ, ਉੱਥੇ ਖੜ੍ਹੇ ਹੋ ਕੇ ਸਟੈਂਡ ਲੈਣਾ ਚਾਹੀਦਾ ਕਿ ਬਾਈ ਦੱਸੋ ਤੁਸੀਂ ਜਾਣਦੇ ਹੋ ਆਪਸ 'ਚ, ਨਹੀਂ ਜਾਣਦੇ ਤਾਂ ਮੈਂ ਖੜ੍ਹਾ ਬੇਟਾ, ਕੋਈ ਗੱਲ ਨਹੀਂ, ਜਦ ਤੱਕ ਤੇਰੇ ਘਰ ਦਾ ਆਉਂਦਾ ਕੋਈ ਹੋਰ। ਇਸ ਤਰ੍ਹਾਂ ਦੀ ਅਗਰ ਆਪਾਂ ਸਿਕਿਉਰਿਟੀ ਸਮਾਜਿਕ ਤੌਰ 'ਤੇ ਨਹੀਂ ਉੱਠਾਂਗੇ। ਓਕੇ ਸੁਨੀਆ ਜੀ, ਸਾਨੂੰ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਅਸੀਂ ਆਪਣੇ ਮਹਿਮਾਨਾਂ ਦੇ ਨਾਲ ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਚਰਚਾ ਕੀਤੀ ਹੈ, ਜਿੱਦਾਂ ਮੈਂ ਸ਼ੁਰੂ 'ਚ ਕਿਹਾ ਸੀ ਕਿ ਬੜਾ ਨਾਜ਼ੁਕ ਮੁੱਦਾ ਹੈ, ਜਿਹੜੇ ਪੰਜਾਬ 'ਚ ਅਸੀਂ ਧੀਆਂ ਭੈਣਾਂ ਦੀਆਂ ਗੱਲ ਕਰਦੇ ਹਾਂ, ਉਹਨਾਂ ਧੀਆਂ ਭੈਣਾਂ ਦੀ ਅੱਜ ਕਿੰਨੀ ਕੁ ਪੰਜਾਬ ਦੇ 'ਚ ਮਹਿਫੂਜ਼ ਨੇ। ਜੇ ਆਪਾਂ ਗੱਲ ਕਰੀਏ ਸੰਗਰੂਰ ਦੀ ਉਸ ਕੁੜੀ ਦੀ, ਜਿਸ ਨੇ ਇਹ ਸੁਪਨਾ ਲਿਆ ਕਿ ਮੈਂ ਡਾਕਟਰ ਬਣਨਾ ਹੈ, ਦਰਿੰਦਿਆਂ ਨੇ ਉਸ ਨੂੰ ਡਾਕਟਰ ਤੱਕ ਕੀ ਬਣਨਾ ਸੀ ਉਹਦੀ ਜ਼ਿੰਦਗੀ ਜਿਹੜੀ ਖਤਮ ਕਰਨ ਦੇ ਲਈ ਮਜਬੂਰ ਕਰ ਦਿੱਤਾ। ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਵਾਪਰਦੀਆਂ, ਸੰਗਰੂਰ ਵਰਗੀਆਂ ਪਤਾ ਨਹੀਂ ਕਿੰਨੀਆਂ ਕੁੜੀਆਂ ਆਪਣੀ ਜ਼ਿੰਦਗੀ ਤੋਂ ਹੱਥ ਧੋ ਬੈਠਦੀਆਂ, ਅਤੇ ਅਸੀਂ ਕਦ ਤੱਕ ਮੂਕ ਦਰਸ਼ਕ ਬਣੇ ਰਹਾਂਗੇ। ਮੇਰਾ ਸਵਾਲ ਸਮਾਜ ਦੇ ਉਹਨਾਂ ਠੇਕੇਦਾਰਾਂ ਲਈ ਵੀ ਹੈ ਜਿਨ੍ਹਾਂ ਦੀ ਸਾਡੇ ਮਹਿਮਾਨਾਂ ਨੇ ਚਰਚਾ ਕੀਤੀ ਹੈ ਕਿ ਪੂਰਾ ਪਾਰਲੀਮੈਂਟ ਦਾ ਸੈਸ਼ਨ ਧੋਇਆ ਗਿਆ ਆਪਣੇ ਸਿਰਫ ਹੋਮੇ ਨੂੰ ਲੈ ਕੇ, ਪਰ ਸਮਾਜਿਕ ਮੁੱਦਿਆਂ 'ਤੇ ਕਿੰਨੀ ਕੁ ਗੱਲ ਕੀਤੀ ਹੈ। ਮੇਰਾ ਸਵਾਲ ਆਪਣੇ ਦਰਸ਼ਕਾਂ ਲਈ ਵੀ ਹੈ ਕਿ ਆਖਰ ਕਦੋਂ ਤੱਕ ਅਸੀਂ ਸਾਰਾ ਕੁਝ ਝੇਲਦੇ ਰਹਾਂਗੇ। ਇਹਨਾਂ ਸਾਰੇ ਮੁੱਦਿਆਂ 'ਤੇ ਚਰਚਾ ਸ਼ਾਮਿਲ ਹੋਣ ਦੇ ਲਈ ਮੈਂ ਡਾਕਟਰ ਤਾਲੀਵਾਲ ਪਾਂਡੇ ਜੀ ਅਤੇ ਸੋਨੀਆ ਜੀ ਤਿੰਨਾਂ ਮਹਿਮਾਨਾਂ ਦਾ ਧੰਨਵਾਦੀ ਹਾਂ। ਇਸ ਦੋ ਪੜਾਵੀ ਚਰਚਾ 'ਚ ਜਿਹੜੇ ਅਸੀਂ ਇਸ਼ੂ ਨੂੰ ਲਿਆ ਦੇ ਬਾਰੇ ਕੋਈ ਵੀ ਆਪਣੀ ਤੁਸੀਂ ਰਾਏ ਦੇਣੀ ਹੋਵੇ ਤਾਂ ਸਾਡੇ ਪ੍ਰੋਗਰਾਮ ਦਾ ਪਤਾ ਜਗਤਾਰ ਸਿੱਧੂ @globalpunjabtv.com।